YouTube ਚੈਨਲ ਅਮਰਤ ਟੈਕ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਾਸਟ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ ਕਿ ਬੌਟਮ ਰੋ ਨੂੰ ਕਿਵੇਂ ਟਾਈਪ ਕਰਨਾ ਹੈ ਤੇ ਹੱਥਾਂ ਦੀ ਪਲੇਸਮੈਂਟ ਕਿਸ ਤਰ੍ਹਾਂ ਕਰਨੀ ਹੈ ਜੀ। ਇਸ ਵੀਡੀਓ ਵਿੱਚ ਅਸੀਂ ਬੌਟਮ ਰੋ ਦੇ ਕੁਝ ਸ਼ਬਦ ਬਣਾਏ ਹਨ ਜਿਨ੍ਹਾਂ ਦੀ ਤੁਸੀਂ ਪ੍ਰੈਕਟਿਸ ਕਰਨੀ ਹੈ। ਇਹਨਾਂ ਸ਼ਬਦਾਂ ਨੂੰ ਅਸੀਂ ਟਾਈਪ ਕਰਾਂਗੇ ਤੇ ਉਹਨਾਂ ਸ਼ਬਦਾਂ ਨੂੰ ਤੁਸੀਂ ਵੀ ਪ੍ਰੈਕਟਿਸ ਕਰਨੀ ਹੈ ਜਿਹਦੇ ਨਾਲ ਤੁਹਾਨੂੰ ਕਿ ਬੌਟਮ ਰੋ ਆ ਜਿਹੜੀ ਉਹ ਚੰਗੀ ਤਰ੍ਹਾਂ ਯਾਦ ਹੋ ਜਾਵੇ। ਤੇ ਦੋਸਤੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। सब तो पहले असीं अपना जिहड़ा MS वर्ड है उसनूं ओपन कर लेना ते फॉन्ट के साइज़ नूं उसी तरह वधा लेना 14 या 16 का फॉन्ट कर लेना। उस तो बाद असीं अपने कीबोर्ड ते चलदे हां। कीबोर्ड उपर असीं जिहड़े बॉटम रो दे शब्द ने अखर ने इन्हां दे असीं शब्द बनाए हुए ने जिहड़े कि असीं टाइप करांगे। तां दोस्तों तुसीं ध्यान नाल देखना, तुहानूं हत्थां दी प्लेसमेंट दा पता चल गई है कि असीं अपने हत्थां नूं किस तरह नीचे लैके जाना, किहड़ी फिंगर किस तरह नीचे आएगी। तां दोस्तों मैं उन्हां शब्दां नूं टाइप कर रिहा, तुसीं ध्यान नाल देखना। सब तो पहले असीं टाइप करांगे BNZ, उस तो बाद कॉमा, उस तो बाद स्पेस XCV फिर कॉमा ZXM कॉमा BCX डॉट। इस तरह तुसीं शब्दां नूं टाइप करना MCVX // उस तो बाद ZMXB डॉट। इस तरह तुसीं हत्थां दी मूवमेंट नूं देखना कि साडा हत्थ किवें वापस इत्थे आउंदे ने ते इत्थों फिर नीचे जिहड़ा शब्द टाइप करना उत्थे फिंगर चली जाती है। उस तो बाद CMVZ कॉमा फिर VVNX फिर / ZXVN फिर कॉमा फिर BMCZ Z। इस तरह Z तो बाद डॉट लाता। इस तरह तुसीं टाइप करना है। इस तरह तुसीं इन्हां शब्दां नूं नीचे इस जिहड़ी लिटिल फिंगर है ना तुसीं एंटर दे बटन नूं प्रैस करना ਤੇ ਤੁਸੀਂ ਜਦੋਂ ਵੀ ਨੀਚੇ ਜਾਣਾ ਐਂਟਰ ਪ੍ਰੈਸ ਕਰਾਂ ਤਾਂ ਤੁਹਾਡੀ ਜਿਹੜੀ ਲਿਟਲ ਫਿੰਗਰ ਆ ਉਹਦੇ ਨਾਲ ਹੀ ਐਂਟਰ ਨੂੰ ਪ੍ਰੈਸ ਕਰਨਾ ਤੇ ਐਸ ਵਾਲੀ ਫਿੰਗਰ ਨਾਲ ਤੁਸੀਂ ਬੈਕ ਸਪੇਸ ਨੂੰ ਅਗਰ ਕੋਈ ਸ਼ਬਦ ਗਲਤ ਪੈਂਦਾ ਹੈ ਤਾਂ ਤੁਸੀਂ ਇਸ ਤਰ੍ਹਾਂ ਉਸ ਨੂੰ ਟਾਈਪ ਕਰਨਾ। ਉਸ ਤੋਂ ਬਾਅਦ ਦੋਸਤੋ ਅਗਰ ਤੁਸੀਂ ਕੋਈ ਸ਼ਬਦ ਵੱਡਾ ਸ਼ਬਦ ਪਾਉਣਾ, ਕੋਈ ਵੀ ਮੰਨ ਲਓ ਕਿ ਕੈਪੀਟਲ ਲੈਟਰ ਪਾਉਣਾ ਪਹਿਲਾਂ, ਤਾਂ ਤੁਸੀਂ ਜਦੋਂ ਤੁਸੀਂ ਇੱਧਰ ਵਾਲੇ ਜਿਹੜੇ ਕਿ ਫਿੰਗਰ ਨਾਲ ਤੁਸੀਂ ਟਾਈਪ ਕਰਦੇ ਹੋ ਕੋਈ ਵੀ ਸ਼ਬਦ ਵੱਡਾ ਪਾਉਣਾ ਤਾਂ ਤੁਸੀਂ ਇਹਦੇ ਇੱਧਰ ਵਾਲੇ ਸ਼ਬਦ ਪਾਉਣ ਵਾਸਤੇ ਵੱਡਾ ਪਾਉਣ ਵਾਸਤੇ ਇੱਧਰ ਵਾਲੀ ਜਿਹੜੀ ਛੋਟੀ ਫਿੰਗਰ ਆ ਉਸ ਨੂੰ ਤੁਸੀਂ ਸ਼ਿਫਟ ਤੇ ਲੈ ਕੇ ਜਾਣਾ। ਇਸ ਤਰ੍ਹਾਂ ਸ਼ਿਫਟ ਦਬਾ ਕੇ ਇਸ ਤਰ੍ਹਾਂ ਸ਼ਬਦ ਦੱਬਣਾ ਹੈ ਤੁਸੀਂ। ਅਗਰ ਤੁਸੀਂ ਇੱਧਰਲੀ ਫਿੰਗਰ ਨਾਲ ਸ਼ਬਦ ਪਾਉਣਾ ਤਾਂ ਇਸ ਵਾਲੀ ਲਿਟਲ ਫਿੰਗਰ ਨੂੰ ਤੁਸੀਂ ਇੱਧਰ ਸ਼ਿਫਟ ਤੇ ਲੈ ਕੇ ਜਾਣਾ। ਇਸ ਤਰ੍ਹਾਂ ਇੱਥੇ ਸ਼ਿਫਟ ਤੇ ਲੈ ਕੇ ਜਾਣਾ ਤੁਸੀਂ ਉਸ ਨੂੰ ਇੱਥੇ ਇਸ ਤਰ੍ਹਾਂ ਐਵੇਂ ਜਿਵੇਂ ਕਿ ਅਸੀਂ ਕੋਈ ਸ਼ਬਦ ਟਾਈਪ ਕਰਦੇ ਹਾਂ ਇਸ ਤਰ੍ਹਾਂ ਅਸੀਂ ਸ਼ਬਦ ਟਾਈਪ ਕਰ ਸਕਦੇ ਹਾਂ। ਤਾਂ ਦੋਸਤੋ आई होप ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਆ। ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੇ ਕੀਬੋਰਡ ਦੇ ਵਿੱਚ ਜਿਹੜੇ ਵੀ ਸ਼ਬਦ ਅਸੀਂ ਟਾਈਪ ਕੀਤੇ ਨੇ, ਜਿਹੜੇ ਸ਼ਬਦ ਅਸੀਂ ਸਿੱਖੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਟਾਈਪ ਕਰਨਾ, ਕਿਹੜਾ ਤੁਹਾਡਾ ਮੈਥਡ ਆ ਜਿਹਦੇ ਰਾਹੀਂ ਤੁਸੀਂ ਉਹਨਾਂ ਨੂੰ ਜਲਦੀ ਆਪਣੀ ਸਪੀਡ ਆ ਜਿਹੜੀ ਉਹ ਵਧਾ ਸਕਦੇ ਹੋ। ਤਾਂ ਦੋਸਤੋ ਪਹਿਲਾਂ ਤਾਂ ਇਹਨਾਂ ਨੂੰ ਤੁਸੀਂ ਯਾਦ ਕਰਨਾ ਹੈ। ਜਦੋਂ ਤੁਹਾਡੀ ਪ੍ਰੈਕਟਿਸ ਹੋ ਗਈ 10 ਦਿਨ 15 ਦਿਨ ਪ੍ਰੈਕਟਿਸ ਹੋ ਗਈ ਤੁਹਾਡੀ ਕਿ ਕਿਹੜੀ ਫਿੰਗਰ ਕਿਵੇਂ ਆਉਂਦੀ ਆ, ਕਿਹੜੀ ਰੋ 'ਤੇ ਆਉਂਦੀ ਆ, ਕਿਹੜਾ ਹੱਥ ਕਿੱਥੇ ਜਾਂਦਾ, ਤਾਂ ਉਸ ਤੋਂ ਬਾਅਦ ਤੁਸੀਂ ਆਪਣੀ ਸਪੀਡ ਵੱਲ ਧਿਆਨ ਦੇਣਾ ਹੈ। ਤਾਂ ਦੋਸਤੋ ਤੁਸੀਂ ਜਿਹੜਾ ਕਿ ਨਿਊਜ਼ਪੇਪਰ ਹੈ, ਇੰਗਲਿਸ਼ ਨਿਊਜ਼ਪੇਪਰ ਹੁੰਦਾ, ਤੁਸੀਂ ਉਸ ਨੂੰ ਸਾਹਮਣੇ ਰੱਖ ਕੇ ਉਹਦੇ ਸ਼ਬਦਾਂ ਨੂੰ ਟਾਈਪ ਕਰਨਾ। ਜਦੋਂ ਤੁਸੀਂ ਇਸ ਕੀਬੋਰਡ ਨੂੰ ਯਾਦ ਕਰ ਲਿਆ ਤੇ 15-20 ਦਿਨ ਹੋ ਗਏ ਤੁਸੀਂ ਇਹ ਵੀਡੀਓ ਦੇਖ ਕੇ ਤੁਸੀਂ ਪ੍ਰੈਕਟਿਸ ਕੀਤੀ ਹੈ ਤੇ ਤੁਹਾਨੂੰ ਕੀਬੋਰਡ ਯਾਦ ਹੋ ਗਿਆ। ਉਸ ਤੋਂ ਬਾਅਦ ਤੁਸੀਂ ਪ੍ਰੈਕਟਿਸ ਕਰਨੀ ਹੈ। ਪ੍ਰੈਕਟਿਸ ਦੇ ਨਾਲ ਹੀ ਤੁਹਾਡੀ ਜਿਹੜੀ ਸਪੀਡ ਹੈ ਉਹ ਟਾਈਪਿੰਗ ਦੀ ਉਹ ਵਧੇਗੀ। ਤਾਂ ਥੈਂਕ ਯੂ ਟੂ ਵਾਚਿੰਗ ਮਾਈ ਵੀਡੀਓ।